थोनू लगता थोड़ा भरा इतने एम एल ए एम पी बनना है या इस प्लेटफॉर्म तो आपकी कोई यह एम पी या एम एल ए की एक राजनीति फ्रंट तैयार कर रहा या एडा एडी छोटी सोच मेरी हो सकती सी। सो इन मैं विश्वास फिर दवाना भी मैं एम पी या एम एल ए बन नहीं आया पर पंजाब लई मैं वो हर चीज करूंगा चाहे समाजिक कोई गल करनी हो समाजिक इनकलाब लिया पवे राजसी इनकलाब लिया पवे या सानू दिल्ली नाल लड़ना पवे मैं हर जगह पंजाब दे उन्हां सुहिरद लोकां नाल खड़ा जिहड़े सुहिरद लोग पंजाब दा दर्द पाली बैठे आ जिन्हां दीआं जमीरां जागदियां। सत श्री अकाल दोस्तों, बेशक अज दीप सिद्धू नूं शरीरक तौर पर साढ़े विचकारों गए नूं 3 महीने के करीब समा हो चुका है, पर फिर भी उन्हां दी आवाज़, उन्हां दे बोल, उन्हां दे विचार, उन्हां दी वीडियोज़ हर समय हर किसी नूं उन्हां दी याद उस तरह ही ताज़ी रखण दे विच सहायक सिद्ध हुंदी है। ते दोस्तों दस दिए कि दीप सिद्धू की मौत दे उन्हां दे अकाल चलाने 3 महीने तो बाद एक अहम एक वड्डा खुलासा सामने आया है, जिथे कि उन्हां दे करीबी वीर दविंदर सिंह संधू ने सोशल मीडिया से लाइव आ के एक अजिहा हैरानीजनक सच दसिया जिन्हों देख के सुन के जिते हर कोई हैरान रह गया, उत्थे इस काम दे विच हर कोई मदद करने के लिए भी सामने आया। दरअसल दीप सिद्धू के मोबाइल गुआचण बारे एक अहम खुलासा किया है उन्होंने नज़दीकी ने, जिन्होंने दसिया कि जदों दीप सिद्धू का एक्सीडेंट होया तो उन्होंने वह मोबाइल जिस दे विच उन्होंने फेसबुक आईडी चल रही थी, उन्होंने फेसबुक पेज चल रहा है, वह हाले तक भी गुम है। फिर यह मोबाइल उन्होंने नाल उस समय रीना राय जो सी उसके कोल रह गया जां फिर कोई होर उन्हां दी एक्सीडेंट होने तो बाद कार दे विचों लै गया, यह तो आने वाला समा ही दसेगा, पर इस वेले इस मोबाइल की बहुत ज़्यादा जरूरत है। जेकर किसी नूं पता लगे तो जरूर दीप सिद्धू के परिवार के नाल जां फिर बारिश पंजाब के जथेबंदी दे नाल संपर्क किया जाए। पूरी गलबात की है आओ तुहानूं सुणाउने इस लाइव दे विच, ते होर ताज़ा अपडेट्स दे लई बने रहना अनलिमिटेड ज्ञान दे नाल। देखो यह लाइव वीडियो। सत श्री अकाल जी सारिआं नूं। सो दोस्तों लाइव ना एक चीज दीप सिद्धू भाजी होना दी ना एक चीज मिसप्लेस हुई है जिहड़ी हाले तक मिली नहीं है परिवार नूं। मैं पहला भी इहदे बाबत एक दो बारी गल कीती अपने सज्जणा मित्रां दे नाल, भैण भरावां दे नाल, अज फिर मैं हुण तुहाडे नाल सारिआं नाल संगत नाल शेयर करन लगा। गल नूं जरा तरजीह दे के सुणिओ। दीप सिद्धू भाजी कोल मोबाइल सीगे, एक मोबाइल जिहदे उत्ते वट्सएप चलदा वा, ओह जिहड़ा मोबाइल आ ओह तां मिल गया सी। एक मोबाइल हैगा जिहदे उत्ते फेसबुक चलदी सी बाई जी होणा दी, उहनां दा पेज भी उसे मोबाइल दे उत्ते ही चलदा सीगा। आपां सारे दीप सिद्धू भाजी दा जिहड़ा पेज देखदे आ, ओह मोबाइल नहीं लब्भा। एक्सीडेंट तो बाद नहीं पता लगा कि ओह मोबाइल कित्थे गया। पहला तो मैं बेनती करूंगा जेडे दीप सिद्धू नूं पसंद करते ने, प्यार करते ने बाई नूं, ਉਹ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ, ਉਹਨਾਂ ਸਾਰੇ ਲੋਕਾਂ ਤੱਕ ਪਹੁੰਚ ਜਾਵੇ ਵੀਡੀਓ ਜਿਨ੍ਹਾਂ ਤੱਕ ਪਹੁੰਚਣੀ ਚਾਹੀਦੀ ਆ, ਜਾਂ ਫਿਰ ਜਿਹਦੇ ਕੋਲ ਵੀ ਆ ਮੋਬਾਈਲ ਹੈਗਾ ਵਾ। ਜੇ ਕਿਸੇ ਚੋਰ ਦੇ ਹੱਥ ਵੀ ਆਇਆ ਵਾ ਉਹਨੂੰ ਵੀ ਬੇਨਤੀ ਕਰਦੇ ਆ ਕਿ ਤੂੰ ਚਾਹੇ ਪੈਸੇ ਇਹਦੇ ਡਬਲ ਲੈ ਲਾ, 3 ਗੁਣਾ ਲੈ ਲਾ, ਕੋਈ ਚੱਕਰ ਨਹੀਂ। ਇਸ ਮੋਬਾਈਲ ਦੇ ਉੱਤੇ ਬਾਈ ਜੀ ਦੀ ਫੇਸਬੁੱਕ ਚੱਲਦੀ ਆ, ਔਰ ਜਦੋਂ ਦੇ ਬਾਈ ਜੀ ਗਏ ਨੇ ਮੋਬਾਈਲ ਨਹੀਂ ਮਿਲਿਆ। ਹਾਂ, ਬਾਈ ਜੀ ਦੇ ਮੋਬਾਈਲ ਦੇ ਉੱਤੇ ਉਹਨਾਂ ਦੇ ਜਾਣ ਤੋਂ ਬਾਅਦ, ਉਹਨਾਂ ਦੇ ਭੋਗ ਤੋਂ ਪਹਿਲਾਂ ਜਦੋਂ ਬਾਈ ਜੀ ਨੇ ਸਰੀਰ ਛੱਡਿਆ ਵਾ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਭੋਗ ਪੈਣ ਤੋਂ ਪਹਿਲਾਂ ਉਸ ਮੋਬਾਈਲ ਤੇ ਇੱਕ ਪੋਸਟ ਪਈ ਸੀ ਜਦੋਂ ਜਥੇਬੰਦੀ ਨੂੰ ਬਿਨਾਂ ਸਾਰੇ ਮੈਂਬਰਾਂ ਦੀ ਇਜਾਜ਼ਤ ਦੇ ਤੋੜ ਦਿੱਤਾ ਗਿਆ, ਜਦੋਂ ਭੋਗ ਵੀ ਨਹੀਂ ਪਾਉਣ ਦਿੱਤਾ ਗਿਆ ਬਾਈ ਦਾ, ਔਰ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਜਥੇਬੰਦੀ ਨੂੰ ਗਾਂਹ ਚਲਾਉਂਦੇ ਰਹਿਣ ਲਈ ਸਾਨੂੰ ਜੱਦੋਜਹਿਦ ਕਰਨੀ ਪਵੇਗੀ। ਪਰਿਵਾਰ ਨੂੰ ਇੰਨਾ ਵੀ ਟਾਈਮ ਨਹੀਂ ਦਿੱਤਾ ਗਿਆ ਕਿ ਉਹ ਦੀਪ ਬਾਈ ਦਾ ਭੋਗ ਪਾ ਕੇ ਉਹਦੇ ਤੋਂ ਵਿਹਲੇ ਹੋ ਸਕਣ। ਉਹਦੇ ਤੋਂ ਪਹਿਲਾਂ ਹੀ ਦੀਪ ਸਿੱਧੂ ਵੀਰ ਦੇ ਮੋਬਾਈਲ ਤੋਂ ਇੱਕ ਪੋਸਟ ਪੈਂਦੀ ਆ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਬਾਬਤ ਗੱਲ ਕਰਦੀ ਆ। ਤੁਸੀਂ ਯਕੀਨ ਜਾਣਿਓ ਜਿਹੜੇ 16 ਮੈਂਬਰ ਦੀਪ ਬਾਈ ਜੀ ਨੇ ਚੁਣੇ ਸੀ ਨਾ, ਉਹਨਾਂ ਚੋਂ ਅੱਜ ਮੈਂ 10 ਤੋਂ ਉੱਤੇ ਮੈਂਬਰਾਂ ਨੂੰ ਮਿਲ ਕੇ ਆਇਆ ਦੋਸਤੋ, 10 ਤੋਂ ਉੱਤੇ ਮੈਂਬਰਾਂ ਨੂੰ। ਸਾਰੇ ਦੇ ਸਾਰੇ ਮੈਂ ਉਹਨਾਂ ਦੇ ਪੈਰਾਂ ਦੀ ਮਿੱਟੀ ਦਾ ਦੇਣ ਨਹੀਂ ਦੇ ਸਕਦਾ ਉਹਨਾਂ ਸਾਰਿਆਂ ਨੂੰ, ਕਿਉਂਕਿ ਉਹਨਾਂ ਨੇ ਇੱਕ ਜਜ਼ਬਾ ਰੱਖਿਆ ਕਿ ਦੀਪ ਬਾਈ ਨੇ ਜਿਹੜੀ ਗੱਲ ਕਹੀ ਆ ਉਹਦੇ ਤੇ ਸਟੈਂਡ ਰਹਿਣਾ, ਦੀਪ ਬਾਈ ਦੇ ਕਹੇ ਤੇ ਚੱਲਣਾ ਵਾ, ਜਥੇਬੰਦੀ ਨੂੰ ਜਿਉਂਦਾ ਤਿਉਂ ਰੱਖਣਾ ਹੈ।
ਤੇ ਉੱਥੇ ਜਦੋਂ ਗੱਲਬਾਤ ਕਰਦੇ ਆ ਪਤਾ ਲੱਗਾ ਕਿ ਭਾਜੀ ਦਾ ਮੋਬਾਈਲ ਹਾਲੇ ਤੱਕ ਨਹੀਂ ਹੈਗਾ ਫੇਸਬੁੱਕ ਤੇ, ਤਾਂ ਅਸੀਂ ਪੋਸਟ ਵੀ ਨਹੀਂ ਪਾ ਸਕਦੇ। ਸਾਨੂੰ ਨਹੀਂ ਪਤਾ 20 ਫਰਵਰੀ ਨੂੰ ਪੋਸਟ ਉਹਦੇ ਤੇ ਕਿੰਨੇ ਪਾਈ ਆ, ਨਾ ਹੀ ਅਸੀਂ ਅੰਡਰਸਟੈਂਡ ਕਰਦੇ ਹਾਂ। ਦੀਪ ਬਾਈ ਜੀ ਦੇ ਜਾਣ ਤੋਂ ਬਾਅਦ ਬੜੇ ਲੋਕ ਕਹਿੰਦੇ ਆ ਕਿ ਇਨਕੁਆਰੀ ਕਿਉਂ ਨਹੀਂ ਕਰਵਾਈ, ਕਿਉਂ ਨਹੀਂ ਕਰਵਾਈ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਨਕੁਆਰੀ ਬਾਈ ਜੀ ਕੇਸ ਉਹਨਾਂ ਦੀ ਚੱਲਦੀ ਪਈ ਆ, ਉਹ ਕਿਤੇ ਨਹੀਂ ਗਏ। ਇਨਕੁਆਰੀ ਚੱਲੇਗੀ, ਰਿਜ਼ਲਟ ਆਏਗਾ, ਸਾਹਮਣੇ ਸਾਰਿਆਂ ਦੇ ਆਏਗਾ। ਪਰ ਜਿਹੜੀ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਦੀਪ ਬਾਈ ਜੀ ਦਾ ਫੋਨ ਗੁਆਚਾ ਨਹੀਂ ਲੱਭਾ ਜਿਹਦੇ ਤੇ ਫੇਸਬੁੱਕ ਚੱਲਦੀ ਸੀਗੀ। ਜੇ ਤੁਹਾਡੇ ਸਾਰਿਆਂ ਨਾਲ ਸੰਗਤ ਨਾਲ ਗੱਲ ਸਾਂਝੀ ਤਾਂ ਕਰਨੀ ਸੀ, ਕਿਉਂਕਿ ਗੱਲ ਛੋਟੀ ਹੋਵੇ ਤੇ ਰਹਿਣ ਦੇਈਦੀ ਆ, ਪਰ ਜਦੋਂ ਗੱਲ ਵੱਡੀ ਹੋਵੇ ਤਾਂ ਕਰਨੀ ਬਣਦੀ ਹੈ। ਜਾਂ ਤਾਂ ਫੋਨ ਉਸ ਬੰਦੇ ਕੋਲ ਹੈ ਜਿਹਨੇ 20 ਫਰਵਰੀ ਨੂੰ ਪੋਸਟ ਪਾਈ, ਬਿਲਕੁਲ ਹੋ ਸਕਦਾ ਉਸੇ ਬੰਦੇ ਕੋਲ ਹੀ ਹੋਵੇ ਜਿਹਨੇ 20 ਫਰਵਰੀ ਨੂੰ ਉਹ ਪੋਸਟ ਪਾਈ, ਹੋਰ ਕਿਹਦੇ ਕੋਲ ਹੋ ਸਕਦਾ ਉਹ ਮੋਬਾਈਲ। ਜੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਪੇਜ ਤੋਂ ਪੋਸਟ ਪਈ ਆ, ਪਹਿਲਾਂ ਤਾਂ ਇਹ ਪਤਾ ਲੱਗੇ ਕਿ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਿਹੜਾ ਪੇਜ ਆ ਉਹਦੇ ਤੇ ਇੰਨੀ ਕੀ ਕਾਲ ਪੈ ਗਈ ਸੀ ਕਿ ਬਾਈ ਜੀ ਦੀ ਅੰਤਮ ਰਸਮਾਂ ਵੀ ਪੂਰੀਆਂ ਨਹੀਂ ਹੋਣ ਦਿੱਤੀਆਂ, ਉਹਦੇ ਤੋਂ ਪਹਿਲਾਂ ਹੀ ਕਸ਼ਮਕਸ਼ ਸ਼ੁਰੂ ਕਰਕੇ ਤੇ ਪ੍ਰਧਾਨ ਐਲਾਨਣੇ ਸ਼ੁਰੂ ਕਰ ਦਿੱਤੇ। ਤੁਸੀਂ ਸਾਰੇ ਜਾਣਨਾ ਚਾਹੁੰਦੇ ਸੀ ਨਾ ਕਿ ਪਰਿਵਾਰ ਕਿਸ ਗੱਲ ਤੋਂ ਰੁੱਸਿਆ ਵਾ, ਇਹਨਾਂ ਤੋਂ ਰੁੱਸਿਆ ਕਿਸੇ ਤੋਂ ਨਹੀਂ, ਕੋਈ ਰੁਸਵਾਈ ਨਹੀਂ ਆ। ਜਦੋਂ ਗੱਲਾਂ ਆਪਾਂ ਬਹਿ ਕੇ ਟਾਕ ਔਨ ਦਾ ਟੇਬਲ ਜਦੋਂ ਆਪਾਂ ਕਰਦੇ ਹਾਂ, ਆਪਾਂ ਬੜੀਆਂ ਖੁੱਲ੍ਹ ਕੇ ਗੱਲਾਂ ਕਰਦੇ ਹਾਂ। ਗੱਲਾਂ ਕਰਦਿਆਂ ਕਰਦਿਆਂ ਜਦੋਂ ਮੈਂ ਕਿਹਾ ਭਾਜੀ ਹੁਣ ਦਾ ਮੋਬਾਈਲ ਕਿੱਥੇ ਆ, ਫੇਸਬੁੱਕ ਵਾਲਾ ਮੈਨੂੰ ਦਿਖਾ ਦਿਓ। ਜਿਵੇਂ ਮੈਂ ਪਹਿਲਾਂ ਇੱਕ ਵਾਰੀ ਵੀਡੀਓ ਪਾਈ ਸੀ ਤੁਹਾਨੂੰ, ਸਕਰੀਨਸ਼ਾਟ ਦਿਖਾਏ ਸੀ ਕਿ ਕਿਹਨੂੰ ਬਲੌਕ ਕੀਤਾ, ਕਿਹਨੂੰ ਖੋਲ ਦਿੱਤਾ, ਲੋਕਾਂ ਨੇ ਮਖੌਲ ਕੀਤਾ ਸੀ। ਅੱਜ ਮਖੌਲ ਕਰ ਦੇਣ ਲਾਈਵ ਦੇ ਉੱਤੇ, ਸ਼ਰਿਆਂ ਮੋਬਾਈਲ ਖੋਲੂੰਗਾ ਔਰ ਸਿੱਧਾ ਦਿਖਾਊਂਗਾ ਕਿ ਆਹ ਦੇਖੋ ਕਿਹਨੂੰ ਬਲੌਕ ਕੀਤਾ ਔਰ ਕਿਹਨੂੰ ਕਦੋਂ ਬਲੌਕ ਖੋਲਿਆ। ਗੱਲ ਕਿਸੇ ਨੂੰ ਬਲੌਕ ਕਰਨ ਦੀ ਜਾਂ ਖੋਲਣ ਦੀ ਨਹੀਂ, ਗੱਲ ਤਾਂ ਗਲਤ ਫਹਿਮੀਆਂ ਪਾਲ ਕੇ ਰੱਖਣ ਦੀ ਹੈ। ਦੀਪ ਸਿੱਧੂ ਭਾਜੀ ਦਾ ਮੋਬਾਈਲ ਨਹੀਂ ਲੱਭਦਾ ਪਿਆ, ਉਸ ਮੋਬਾਈਲ ਦੇ ਉੱਤੇ ਬਾਈ ਜੀ ਦੀ ਫੇਸਬੁੱਕ ਚੱਲਦੀ ਆ, ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਟੁੱਟ ਕੇ ਨਵੀਂ ਬਣੀ ਆ ਉਹਦੀ ਪੋਸਟ ਬਾਈ ਜੀ ਦੇ ਪੇਜ ਦੇ ਉੱਤੇ ਕਿਵੇਂ ਪੈ ਗਈ? ਕੀ ਕੋਈ ਸਪਸ਼ਟੀਕਰਨ ਦਏਗਾ ਕਿ ਉਹ ਮੋਬਾਈਲ ਕਿਹਦੇ ਕੋਲ ਹੈਗਾ ਵਾ? ਆਪਾਂ ਸ਼ੰਕਾ ਵਿਅਕਤ ਕਰਦੇ ਹਾਂ ਕਿ ਬਾਈ ਜੀ ਦਾ ਐਕਸੀਡੈਂਟ ਹੋਇਆ ਨਹੀਂ, ਕਰਵਾਇਆ ਗਿਆ। ਜੇ ਐਕਸੀਡੈਂਟ ਕਰਵਾਇਆ ਗਿਆ ਤਾਂ ਰਿਸਪੋਂਸੀਬਲ ਕੌਣ ਆ? ਇਹ ਤਾਂ ਸਮਾਂ ਦੱਸੂਗਾ। ਪਰ ਮੋਬਾਈਲ ਕਿਹਦੇ ਕੋਲ ਹੈ ਯਾਰ, ਉਹ ਤਾਂ ਤੁਸੀਂ ਦੱਸ ਸਕਦੇ ਜੇ। ਇਹ ਤਾਂ ਪੱਕੀ ਗੱਲ ਹੈ ਨਾ ਕਿ ਦੀਪ ਭਾਜੀ ਦੇ ਚਾਚੇ ਨੇ ਜਾਂ ਉਹਦੇ ਛੋਟੇ ਭਰਾ ਨੇ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੇ ਪੋਸਟ ਤਾਂ ਨਹੀਂ ਪਾਈ ਹੋਊਗੀ। ਜੇ ਪਾਈ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਜਥੇਬੰਦੀ ਨੂੰ ਵਿੱਚੋਂ ਤੋੜ ਕੇ ਕੋਈ ਆਸੇ ਪਾਸੇ ਕਰ ਰਿਹਾ ਬੰਦਿਆਂ ਨੂੰ। ਅੱਜ 16 ਮੈਂਬਰਾਂ ਚੋਂ 10 ਤੋਂ ਉੱਤੇ ਮੈਂਬਰਾਂ ਨੂੰ ਮੈਂ ਮਿਲ ਕੇ ਆਇਆ ਹੋਇਆ। ਮੈਂ ਤੁਹਾਨੂੰ ਕਿਹਾ ਸੀ ਨਾ 2-3 ਮਹੀਨੇ ਸੇਵਾ ਕਰਨੀ ਆ ਬਸ ਮੈਂਬਰੀ ਦੇ ਤੌਰ ਤੇ। ਕਿਉਂ? ਕਿਉਂਕਿ ਮੈਂ ਚਾਹੁੰਦਾ 16 ਦੇ 16 ਮੈਂਬਰ ਇੱਕ ਜਗ੍ਹਾ ਤੇ ਇਕੱਠੇ ਹੋਣ, ਵਾਰਸ ਪੰਜਾਬ ਦੇ ਜਥੇਬੰਦੀ ਦੁਬਾਰਾ ਮਜ਼ਬੂਤੀ ਨਾਲ ਉੱਠੇ ਤੇ ਚੱਲੇ। ਇੱਕ ਅਸੀਂ ਬੰਦਾ ਜਿਹਨੂੰ ਸ਼ਹੀਦੀ ਰੂਹ ਮੰਨਦੇ ਹਾਂ, ਅਸੀਂ ਕਿੰਨਿਆਂ ਕੁ ਨੂੰ ਸ਼ਹੀਦੀ ਰੂਹ ਮੰਨਦੇ ਹਾਂ ਯਾਰ, ਸਾਰੇ ਹੀ ਤੇ ਸੱਚੇ ਹੋਣ ਆਉਂਦੇ ਆ। ਹੋਵੋ ਸੱਚੇ ਫਿਰ ਮੈਨੂੰ ਦੱਸੋ ਕਿਵੇਂ ਪੈ ਗਈ ਉਹ ਪੋਸਟ ਦੀਪ ਬਾਈ ਦੇ ਪੇਜ ਦੇ ਉੱਤੇ, ਜਿਹੜਾ ਮੋਬਾਈਲ ਹੀ ਕਿਸੇ ਕੋਲ ਨਹੀਂ ਹੈਗਾ, ਨਾ ਮਨਦੀਪ ਕੋ ਹੈਗਾ ਵਾ, ਨਾ ਮਨਜੀਤ ਕੋ ਹੈਗਾ ਵਾ, ਨਾ ਉਹਨਾਂ ਦੇ ਚਾਚਾ ਜੀ ਕੋ ਹੈਗਾ ਵਾ, ਨਾ ਬਾਬੇ ਤਲਵਾੜੇ ਕੋਲ ਆ, ਨਾ ਕੋਈ ਹੋਰ ਕਿਸੇ ਪਰਿਵਾਰਕ ਮੈਂਬਰ ਕੋਲ ਆ। ਮੇਰਾ ਨੰਬਰ 90237-15322 ਆ। ਜਿਹੜਾ ਮਰਜ਼ੀ ਵੀਰ ਜਿਹਦੇ ਕੋਲ ਵੀ ਫੋਨ ਹੈਗਾ, ਮੈਂ ਉਹਦੀ 3 ਗੁਣਾ ਪੇਮੈਂਟ ਕਰਾਂਗਾ। ਜਿੰਨੇ ਦਾ ਵੀ ਫੋਨ ਹੋਊਗਾ ਉਹਦੀ 3 ਗੁਣਾ ਪੇਮੈਂਟ ਕਰੂੰਗਾ। ਨਾਲ ਮੈਂ ਪੈਰੀ ਹੱਥ ਲਾ ਕੇ ਮਾਫ਼ੀ ਵੀ ਮੰਗੂੰਗਾ ਕਿ ਬਾਈ ਜੀ ਸਾਡੀ ਗਲਤੀ ਆ ਕਿ ਬਾਈ ਹੁਣੀ ਸੰਸਾਰ ਛੱਡ ਕੇ ਚਲੇ ਗਏ ਤੇ ਫੋਨ ਨਹੀਂ ਸਾਂਭਿਆ ਗਿਆ। ਪਰ ਜੇ ਕਿਸੇ ਕੋਲ ਫੋਨ ਹੈਗਾ ਤਾਂ ਦਿਓ ਜ਼ਰੂਰ। ਬੜੇ ਸਵਾਲ ਨੇ ਜਿਹੜੇ ਮਨ ਦੇ ਵਿੱਚ ਆਉਂਦੇ ਨੇ, ਕੋਈ ਸਹੀ ਵੀ ਨੇ, ਕੁਝ ਗਲਤ ਵੀ ਨੇ। ਗਲਤ ਵੀ ਜੇ ਮਨ ਦੇ ਵਿੱਚ ਆਉਂਦੇ ਤੇ ਉਹਦਾ ਵੀ ਕੋਈ ਕਾਰਨ ਹੈ, ਬੇਵਜ੍ਹਾ ਨਹੀਂ ਆਉਂਦੇ। ਸੋ ਇੰਨੀਆਂ ਕੀ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਜ ਦੱਬ ਕੇ ਸ਼ੇਅਰ ਕਰ ਦਿਓ। ਹਰ ਇੱਕ ਬੰਦਾ ਜਿਹੜਾ ਦੀਪ ਸਿੱਧੂ ਨੂੰ ਪਿਆਰ ਕਰਦਾ, ਮੈਨੂੰ ਵੀ ਤਾਂ ਜਵਾਬ ਦਿਓ ਨਾ ਯਾਰ। ਤੁਸੀਂ ਗਾਲਾਂ ਕੱਢਦੇ, ਮੈਂ ਕਦੀ ਤੁਹਾਨੂੰ ਵਾਪਸੀ 'ਚ ਗੱਲ ਨਹੀਂ ਕੀਤੀ, ਮੈਂ ਕਦੀ ਗਾਲ ਨਹੀਂ ਕੱਢੀ ਵਾਪਸੀ 'ਚ, ਪਰ ਮੈਨੂੰ ਜਵਾਬ ਵਾਪਸੀ ਦੇ ਵਿੱਚ ਦਿਓ। ਜਿਨ੍ਹਾਂ ਨੇ ਗਾਲਾਂ ਕੱਢਣੀਆਂ ਉਹ ਫੇਕ ਤੋਂ ਕਿਉਂ ਕੱਢਦੇ ਯਾਰ, ਤੁਸੀਂ ਅਸਲ 'ਚ ਕੱਢੋ। ਵੀਰ ਦਵਿੰਦਰ ਨੇ ਕਦੀ ਤੁਹਾਨੂੰ ਉਲਟ ਕੇ ਜਵਾਬ ਥੋੜ੍ਹੀ ਦੇਣਾ ਵਾ। ਨਿਡਰ ਹੋ ਜਾਓ, ਤੁਸੀਂ ਇਹ ਸੋਚੋ ਕਿ ਇੱਕ ਕੰਧ ਨਾਲ ਤੁਸੀਂ ਗੱਲ ਕਰਦੇ ਪਏ ਜੇ, ਤੁਸੀਂ ਜਿੰਨੀਆਂ ਵੀ ਗੱਲਾਂ ਗਲਤ ਲਿਖੋਗੇ ਤੁਹਾਨੂੰ ਮੁੜ ਕੇ ਜਵਾਬ ਤਾਂ ਨਹੀਂ ਅੱਜ ਤੱਕ ਕਦੀ ਦਿੱਤਾ। ਬਸ ਇੰਨਾ ਦੱਸ ਦਿਓ ਕਿ ਬਾਈ ਦਾ ਮੋਬਾਈਲ ਕਿਹਦੇ ਕੋਲ ਹੈ।
ਤੇ ਉਹਦੇ ਕੋਲੋਂ ਬਾਈ ਦਾ ਮੋਬਾਈਲ ਕਿਉਂ ਆ? ਬਾਈ ਦੇ ਮੋਬਾਈਲ ਤੇ ਪੋਸਟ ਪੈ ਜਾਂਦੀ ਆ, ਪਾਉਂਦਾ ਕੌਣ ਆ? ਤੁਸੀਂ ਸਾਨੂੰ ਸਵਾਲ ਕਰਦੇ ਜੇ ਕਦੀ ਪੋਸਟ ਪਾਉਣ ਵਾਲੇ ਨੂੰ ਹੀ ਸਵਾਲ ਕਰੋ ਤਾਂ ਕਿ ਪਤਾ ਲੱਗੇ ਕੌਣ ਗਲਤ ਆ ਕੌਣ ਸਹੀ ਆ। ਬਾਕੀ ਜਥੇਬੰਦੀ ਚ ਜਿਹੜੇ ਮੈਂਬਰ ਜੁੜਦੇ ਪਏ ਨੇ ਨਾਲ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ, ਕਿਉਂਕਿ ਜਦੋਂ ਵੀ ਕੋਈ ਮੈਂਬਰ ਨਾਲ ਨਵਾਂ ਜੁੜਦਾ ਵਾ ਉਹਦਾ ਫੋਨ ਨੰਬਰ, ਉਹਦਾ ਪਤਾ ਪਿੰਡ ਦਾ, ਉਹਦਾ ਸ਼ਹਿਰ, ਉਹਦਾ ਨਾਮ, ਉਹਦੇ ਪਿਤਾ ਦਾ ਨਾਮ ਮੈਂ 16 ਮੈਂਬਰੀ ਕਮੇਟੀ ਅੱਗੇ ਧਰਦਾ ਵਾਂ। ਮੈਨੂੰ ਚੰਗਾ ਲੱਗਦਾ ਵਾ ਕਿਉਂਕਿ ਮੈਨੂੰ ਲੱਗਦਾ ਕਿ ਮੈਂ ਦੀਪ ਬਾਈ ਦੀ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਸ਼ਾਇਦ ਕੋਈ ਚੰਗੇ ਕੰਮ ਕਰ ਲਵਾਂ। ਬਾਕੀ ਜਿਹੜੀ ਗੱਲ ਮੈਂ ਤੁਹਾਡੇ ਨਾਲ ਕੀਤੀ ਹੈ ਨਾ ਕਿ ਉਹ ਮੋਬਾਈਲ ਕਿੱਥੇ, ਉਹ ਜਿਹੜੀ ਚੀਜ਼ ਚੋਰੀ ਹੋਈ ਉਹ ਮੋਬਾਈਲ ਸੀ, ਤੇ ਬਿੰਦਰ ਔਲਖ ਜੀ ਕਹਿੰਦੇ ਜੋ ਮੌਕੇ ਤੇ ਬੰਦੇ ਸੀ ਪੁਲਿਸ ਵੀ ਜ਼ਿੰਮੇਵਾਰ ਆ। ਬਾਈ ਜੀ ਪੁਲਿਸ ਜ਼ਿੰਮੇਵਾਰ ਹੋ ਸਕਦੀ, ਪਰ ਪੁਲਿਸ ਪੋਸਟ ਕਿਉਂ ਪਾਊਗੀ ਕਿਸੇ ਦੀ ਜਥੇਬੰਦੀ ਦੀ? ਭਿੰਡਰ ਔਲਖ ਜੀ ਮੈਨੂੰ ਜਵਾਬ ਜ਼ਰੂਰ ਦਿਓ ਕਿ ਪੁਲਿਸ ਵੀ ਜੇ ਜ਼ਿੰਮੇਵਾਰ ਹੈ ਤੇ ਪੁਲਿਸ ਵਾਲੇ ਨੇ ਪੋਸਟ ਪਾਈ ਆ ਜਿਹੜੀ ਉਹ ਪਾਈ ਆ 20 ਫਰਵਰੀ ਨੂੰ। ਤੁਸੀਂ ਔਲਖ ਸਾਹਿਬ ਮੈਨੂੰ ਕਾਲ ਕਰ ਸਕਦੇ 90-2-37-15-3-22 ਤੇ, ਵੀਡੀਓ ਖਤਮ ਹੋ ਲੈਣ ਦੋ ਤੇ ਤੋਂ ਬਾਅਦ ਗੱਲ ਕਰਦੇ ਆ। ਸਿਰਫ ਇੱਕ ਹੀ ਗੱਲ ਜਾਣਨੀ ਆ ਕਿ ਦੀਪ ਬਾਈ ਦਾ ਫੋਨ ਹੈ ਕਿਹਦੇ ਕੋਲ ਤੇ ਉਹਦੇ ਕੋਲੋਂ ਪਹੁੰਚ ਕਿਵੇਂ ਗਿਆ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ।